औज़ु बिल्लाहि मिनश शैतानिर रजीम, बिस्मिल्लाहिर रहमानिर रहीम। अस्सलाम वालेकुम जी, चढ़दे पंजाब ते लहंदे पंजाब ते इस तों इलावा जिन्ने भी दोस्त अहबाब सानू होर मुल्कां च वेखदे ने, तमाम दोस्तां ते वीरां नूं मेरा सलाम कबूल होवे। उम्मीद करांगा कि तमाम दोस्त खैरो आफियत नाल होणगे। मैं तुहाडा भरा अली इमरान लहंदे पंजाब तों, ते तुसीं देख रहे हो तुहाडा अपना चैनल अली इमरान पिजन विलोग। कल मैं वीडियो बनाई सी जी मोड़ दे गाले दे हवाले नाल, ते थले दो कमेंट आए ने भरावां दा नां ते मैनूं नहीं याद, लेकिन मैं कमेंट लिखे हुए ने। एक कमेंट आया कि अगर खुदा ना खास्ता कबूतर खुराक रोक लवे ओ उंदा की वजह बनेगी, वो क्यों खुराक रोकदा है या उन्हूं खुराक चलाउण दा की तरीकाकार है, उंदे ते भी गल करांगे। ते दूसरा जिहड़ा कबूतर नूं असीं गोली लानी है मोड़ दे विच, उह किहड़ी लानी है उह बना के भी दसांगे, अज उहदा तरीका भी दसांगे। उस तों बाद अज इनबॉक्स दे विच कुछ दोस्तां ते भरावां ने मैनूं मैसेज किया डवर्मिंग दे हवाले नाल कि कबूतरां नूं डवर्मिंग किस तरीके नाल करनी है। इह लहिंदे पंजाब तों सवाल सी, ते इक कबूतर जिहड़ा कुंदा रोक लवे या पट्ठे उंदे खिंचे जाण या कुंदियां च पानी लै जावे, सीने च पानी लै जावे, उहनूं किस तरीके नाल ठीक कीता जावे। इन्हां चार टॉपिकां ते अज गलबात होएगी। ये मे बी एक वीडियो च मुकम्मल हो जावे, ते इंशाल्लाह ताला एक वीडियो पा देंगे। अगर दो वीडियो च मुकम्मल होया तो फिर इहदे दो पार्ट करांगे जी, क्योंकि टॉपिक चार ने और काफ़ी लेंथी टॉपिक ने और बड़े ही जरूरी टॉपिक ने। और दोस्त ने भी कहा कि जिहड़ी गोली है वह तुसीं बना के दसनी है सानू भी किहड़ी असीं गोली लाई है, अजकल दे दिनां दे विच किहड़ी गोली कामयाब रहेगी। वीर जी जिहड़ी गोली मैं आप इस्तेमाल करदा मैं वह गोली दसन जा रहा वा। अज जदों बंदा मरदा नाल कुछ नहीं लैके जांदा वीर जी, ते असीं भी की लैके जाणा नाल, असीं भरावां नूं दोस्तां नूं अपनी जिहड़ी गेम है दसांगे इंशाल्लाह ताला। तुसीं इहनूं इस्तेमाल करो, इस्तेमाल करन तों बाद दस्सिया जे जरूर कहिंदा रिजल्ट किवें दा रहा। फिर एक दोस्त ने कहा कि यार खुराक कबूतर अगर मोड़ वाला रोक लवे, तो वीर जी पता की गल, खुराक रोके क्यों या खुराक रोकता क्यों है? वीर जी जदों कबूतर तुसी पानी ना पूरा करना है, जदों वो कबूतर पानी वाली विठ मारे, शीशे वाली विठ मारे, तुसी पानी दो, पानी मारे थलो जिसम पूरा करे, उदों तिकर तुसी कबूतर नूं खुराक नहीं देनी वीर जी। बदाम वो नहीं रोकने जिंदी पोट च पानी रह गया। मेरे चैनल नूं काफ़ी वड्डे वड्डे उस्ताद भी वेखदे ने, अगर मैं गलत गल कर रहा तो मेरे इस वीडियो थले कमेंट लाजमी करन कि अली इमरान सच बोल रहा कि झूठ बोल रहा, ठीक है जी। तो चढ़ते पंजाब के भी काफ़ी सारे स्टार दोस्त अहबाब साढ़े वेखते हैं, नवे व्यूवर भी वेखते हैं। वीर जी जिहड़ी चीज़ां असीं दस रहे हैं शायद ही कोई यूट्यूब वाला दसे, नहीं दसदा, ठीक है, लेकिन असी दसांगे अल्लाह दे करमो फजल ना, ते इंशाल्लाह ताला तुहानू फायदा होएगा। वीर जी जिहड़ा कबूतर दे पेट च पानी रह गया तुसी जल्दी करती खुराक देन दे विच, ओह कबूतर तुहाडा खुराक रोकेगा, ओह कबूतर तुहाडा खुराक लाजमी रोकेगा, ठीक है। यह वजह बनती है। हुण तुसी कहंदे हो कि यार वह किस तरीके दे नाल खुराक ना रोके, तुसी की करना खुराक दे बैठे हो वह खुराक रोक रहा लेकिन पानी वह चला रहा। जदों सारा पानी खिंच जाए पानी वाली विठा मार लवे, उस तो बाद उन्दे सिर्फ बादाम रह जाएंगे पोट च। जदों कल्ले बादाम रह जान उस टाइम तुसी की करना है कबूतर नूं गाला सॉरी मोड़ जिहड़ा बनिया मैं दसिया होया मोड़ अपने चैनल ते कोई चार पाँच तकरीबन दो हफ्ते पहले कि ढाई हफ्ते पहले मैं दसिया असल मोड़ दसिया, उन्दे नाल दा मोड़ बनिया पिया होवे तुसी वह मोड़ दिओ। उत्तों काढ़ा दसिया काढ़ा भी मैं अपने इस चैनल पर दस्या होया तर गर्म करने वाला काढ़ा किड़ा, वो काढ़ा बनाओ 15 cc वह दो दे के कबूतर नूं सेको, दुध दे नाल उहनूं भाफ दिओ, अगर सेक नहीं सकते प्रॉपर तो भाफ दे लो। भाफ देने तो बाद फौरी कबूतर नूं तुसीं दाबू ला दो, 15 cc पानी दिओ, दो घंटे का ढक दिओ, ढक देने तो बाद इंशाल्लाह ताला तुहाडा कबूतर चलूगा बेहतरीन चलूगा, ठीक है जी। नाल तुसी एक काम होर करना है,
कि कबूतर नूं जदों दाबू लाना नाल तुसी मैथक बाल का अठवां हिस्सा, मैथक बाल का अठवां हिस्सा नाल लाजमी देना। मैं भुल गया सी, दोबारा इसी ने दस्या कि यार कोई चीज़ रह ना जाए। इंशाल्लाह ताला तुहाडा कबूतर लाजमी चल जूगा। तरीकाकार यही है कि कबूतर का जिहड़ा पोट का पानी है वह चलाओ, जदों पोट का पानी खुश्क हो जाएगा उस तो बाद उन्हें मोड़ दे के तो फिर काढ़ा लाओ। बाकी कोशिश करो कि इस हद तक लैके ना जाओ कबूतर नूं। मेरा वीर समझ आ गई। हुण असीं दसदे हां जी जिहड़ी कबूतर नूं गोली लानी है। मैं कैमरामैन नूं रिक्वेस्ट करांगा कि वह कैमरे नूं खरल जिहड़ी मेरे कोल पई है पत्थर दी, कोशिश करिया करो कि पत्थर दी जिस तरीके की मेरे को पत्थर दी है इस तरीके की पत्थर दी लो, रहिंदे विच ही अपनी चीज़ों की कुटाई करिया करो। एक डेल्टा कार्टल लै लो वीर जी, डेल्टा कार्टल इस तरह की होंदी है गोली, ठीक है जी। ना लै लो बैटनी लान, एक गोली लै लो बैटनी लान की इस तरीके की होंगी है, ठीक है जी। ऐ वेख लो एक गोली मोटी वाल, मैं इन्हों वैसे कस्तूरी भी कहना वा, एक कस्तूरी का काम ही करती है। एक गोली मोटी वाल, यह तीन गोलियां लवो वीर जी, ठीक है। एक गोली तुसी ला दिती है मैथक बाल, रात को लानी सी, अगर वो नहीं लाओगे तो वह भी मैथक बाल का अठवां हिस्सा भी पा लो, इन उन्होंने कुट लो, अठवें के बजाय चौथा हिस्सा कुट लो, ठीक है जी। ए गोलियां का पाउडर कर लवो, चंगी तरीके पाउडर कर लो गोलियां का जिस तरीके मैं कर रहा, यह मिक्स हो गया चंगी तरीके। मेरे एवें कोई भी नहीं दसदा यार गोलियां बनाने जिस तरीके असं दस रहे यूट्यूब के उत्ते, धक्के खा खा के उस्तादा दियाँ सट्टा खा खा के फिर जाके चीज़ों का पता लगता कि यार ये चीज़ें एवें ने, क्योंकि मकदार गोली की मकदार ही सारा कुछ है वीर जी, बना हर कोई लेंदा, हर बंदे नूं पता है कि मोटी वाल है वे तो माडर्न है वे तो ए वाले तो ए सारा कुछ बी कढ लैणे ने, एक मरक्का लै लैणा वीर जी तो उन्होंने इदा करके टोटे कर लेने छोटे छोटे इस तरीके करके, इस तरीके करके टोटे कर लो, इदा टोटे करके पाने वीर जी, ठीक है। इस तरीके टोटे कर लो, इन्हें हाथ ना इस तरीके हाथ ना चिमड़ेगा, लेकिन कोशिश करनी कि लत जाए। ए वीर जी इस तरीके करके रगड़ाई करनी है अच्छे तरीके ना कि यक जान हो जाए, ऐ वेखो यक जान हो जाए, इस तरीके करके रगड़ाई करनी है। जिनी अच्छी रगड़ाई करोगे उन्नी अच्छी गोली बनेगी, और मनक्के दे विच इस तरीके मिक्स कर दो कि ना पता लगे कि मनक्का है तो ना पता लगे गोली है, ठीक है जी। किसी नूं दिखाओ तो पता ना लगे, ठीक है जी। इस तरीके चमची ना लाई जाओ ये बनाई जाओ, ऐ वेखो ठीक है जी, क्योंकि इन्हू यकजान करना है। ये गोली बनने के वास्ते मनक्का पाईदा है, इनू असी कह देंगे देसी प्लस इंग्लिश, क्योंकि देसी विच मनक्का पै गया इस उस्ताद कह देंगे देसी प्लस इंग्लिश जी, ठीक है जी। इस तरीके करके इनू चंगी तरीके ने जान कर लो, ये सख्त गोली बनेगी ताड़ी इंशाल्लाह ताला। इनू भावें तुसी आटे च भी वट सकते हो, आटे च वट सकते हो, ये एड्डी अच्छी गोली बनेगी, ठीक है जी। ए तकरीबन बन गई, ए इन्नी क बनूगी, इनू तुसी कट्ठा कर लेना, मैं कट्ठा कर दाँ तो उस तो बाद तुम दिखाने। ए वीर जी तुहाडे सामने आ मजूनटा ये बन गई है, वेखो कि सख्त ना हाथ से चमड़ रही है ना ही इन्हें हाथ ना चमड़ना, ठीक है जी। इस तरीके करके तुसी इन्हें जिन्नी मर्जी गोलियां बना सकते हो, लेकिन तुसी गोली लानी है बाजरे तो दाने तो थोड़ी जी ज़्यादा, बाजरे दे दाने तो थोड़ी जी ज़्यादा एक गोली लानी है जी। तुसी ये सुबह जांदे लानी है कबूतर नूं मोड़ दे विच, ऐ वेखो जी, ऐ ठीक है जी, ऐ वेख लो ऐ चमड़ भी नहीं रही और बेहतरीन गोली बन गई, ठीक है जी। ऐ वेखो एडी गोली जांदे कबूतर नूं लानी तुसी, मेरे वीर मेरे भरा जिन्हें आख्या सीगा तुसी उन्हें भी दवावां दिओ कि उन्हें कहा कि गोली किहड़ी लानी है, तो मैं गोली तुहानूं दस्सदी। गोलियां वैसे जिहड़ियां मैं दसियां ने उन्हां च भी ला सकदे हो, लेकिन इहदा असर ज़्यादा रहेगा, इहदा रिजल्ट भी ज़्यादा रहेगा। इस तरीके की मजून बनेगी, इहनूं संभाल के रख लिया जी, ठीक है जी।
ਵੀਰ ਜੀ ਇਹ ਸੀ ਅੱਜ ਦੇ ਟੋਪਿਕ ਦੇ ਉੱਤੇ ਜਿਹੜਾ ਅਸੀਂ ਦੱਸਣਾ ਸੀ। ਉਸ ਤੋਂ ਬਾਅਦ ਡਿਵਰਮਿੰਗ ਦੇ ਹਵਾਲੇ ਦੇ ਨਾਲ ਬੜਾ ਹੀ ਮੇਜਰ ਟੋਪਿਕ ਹੈ ਇਹ, ਮੈਂ ਤਾਂ ਨਹੀਂ ਬਾਅਦ 'ਚ ਰੱਖਿਆ ਸੀ ਡਿਵਰਮਿੰਗ ਦਾ, ਕਿ ਦੋਸਤ ਅਹਿਬਾਬ ਨੂੰ ਇਹਦੇ ਬਾਰੇ ਪ੍ਰੋਪਰ ਤਰੀਕੇ ਨਾਲ ਦੱਸਿਆ ਜਾਵੇ ਕਿ ਡਿਵਰਮਿੰਗ ਹੈ ਕੀ। ਅਗਰ ਤਾਂ ਵੀਡੀਓ ਵੱਡੀ ਹੋ ਰਹੀ ਹੈ ਤਾਂ ਮੈਂ ਖੁਦ ਬਾਅਦ 'ਚ ਵੇਖ ਲਵਾਂਗਾ ਕਿ ਵੀਡੀਓ ਵੱਡੀ ਹੋ ਗਈ ਤਾਂ ਡਿਵਰਮਿੰਗ ਦਾ ਟੋਪਿਕ ਮੈਂ ਲਹਿਦਾ ਕਰ ਦਿਆਂਗਾ, ਇਹਨੂੰ ਮੈਂ ਅਗਲੇ ਪਾਰਟ 'ਚ ਲਾਵਾਂਗਾ, ਠੀਕ ਹੈ। ਅਤੇ ਜੇ ਅਗਰ ਵੀਡੀਓ ਨਾਰਮਲ ਹੋਈ ਤਾਂ ਇਨਸ਼ਾਅੱਲਾ ਤਾਲਾ ਮੈਂ ਇਸੇ ਦੇ ਵਿੱਚ ਹੀ ਇਹਨੂੰ ਅਪਲੋਡ ਕਰਾਂਗਾ। ਡਿਵਰਮਿੰਗ ਦਾ ਮਤਲਬ ਕੀ ਹੈ ਜੀ? ਡਿਵਰਮਿੰਗ ਦਾ ਮਤਲਬ ਹੁੰਦਾ ਜੀ ਪੇਟ ਦੇ ਕੀੜਿਆਂ ਦੀ ਸਫਾਈ ਕਰਨਾ, ਪੇਟ ਦੇ ਕੀੜਿਆਂ ਦੀ ਸਫਾਈ ਕਰਨਾ। ਡਿਵਰਮਿੰਗ ਦਾ ਟੋਪਿਕ ਸ਼ੁਰੂ ਕਰਨ ਤੋਂ ਪਹਿਲੇ ਅਸੀਂ ਡਿਵਰਮਿੰਗ ਦੇ ਬਾਰੇ ਤੁਹਾਨੂੰ ਪਹਿਲੇ ਇਹ ਦੱਸਾਂਗੇ ਕਿ ਡਿਵਰਮਿੰਗ ਕੀਤੀ ਕਿਉਂ ਜਾਂਦੀ ਹੈ, ਡਿਵਰਮਿੰਗ ਕਰਨਾ ਜ਼ਰੂਰੀ ਕਿਉਂ ਹੈ, ਅਤੇ ਡਿਵਰਮਿੰਗ ਕਿਸ ਤਰੀਕੇ ਨਾਲ ਕੀਤੀ ਜਾਂਦੀ, ਕਬੂਤਰਾਂ ਦੇ ਕੀੜੇ ਕਿਉਂ ਕੱਢਣੇ ਚਾਹੀਦੇ ਨੇ, ਉਹਨਾਂ ਦੀ ਕੱਢਣ ਦੀ ਕੀ ਜ਼ਰੂਰਤ ਹੈ, ਅਤੇ ਇਹ ਕੀੜੇ ਨਿਕਲਦੇ ਕਿਵੇਂ ਨੇ, ਇਨਸ਼ਾਅੱਲਾ ਤਾਲਾ ਪ੍ਰੋਪਰ ਤੁਹਾਨੂੰ ਦੱਸਾਂਗੇ ਅੱਜ। ਪਹਿਲੇ ਤਾਂ ਤੁਹਾਨੂੰ ਇਹ ਦੱਸਦੇ ਹਾਂ ਕਿ ਜਿਹੜਾ ਬੱਚਾ ਪੈਦਾ ਹੁੰਦਾ 9 ਹਫ਼ਤਿਆਂ ਦਾ ਹੋ ਜਾਂਦਾ, ਮਤਲਬ ਕਿ 2 ਮਾਹ ਜਾਂ 2.5 ਮਾਹ ਦਾ, ਉਹਦੇ ਵਾਸਤੇ ਪੇਟ ਦੇ ਕੀੜੇ ਕੱਢਣਾ ਜ਼ਰੂਰੀ ਹੈ, ਉਹਦੀ ਡਿਵਰਮਿੰਗ ਕਰਨਾ ਜ਼ਰੂਰੀ ਹੈ। ਉਸ ਤੋਂ ਬਾਅਦ ਜਿਹੜੇ 10 ਪਰ ਸਾਫ਼ ਹੁੰਦੇ ਨੇ ਕਬੂਤਰ, ਜੋੜਿਆਂ ਵਾਲੇ ਕਬੂਤਰ ਜਿਹੜੇ ਹੁੰਦੇ ਨੇ, ਉਹਨਾਂ ਨੂੰ ਜੋੜਿਆਂ ਤੋਂ ਪਹਿਲੇ 2 ਮਹੀਨੇ ਪਹਿਲੇ ਡਿਵਰਮਿੰਗ ਕਰਨੀ ਚਾਹੀਦੀ ਹੈ, ਤਕਰੀਬਨ 8 ਹਫ਼ਤੇ ਪਹਿਲੇ, ਠੀਕ ਹੈ। ਜਾਂ ਤੁਸੀਂ 1 ਮਹੀਨਾ ਪਹਿਲੇ ਵੀ ਡਿਵਰਮਿੰਗ ਕਰ ਸਕਦੇ ਹੋ, ਠੀਕ ਹੈ। ਇਹ ਵਾਲੀ ਜਿਹੜੀ ਮੈਂ ਗੱਲ ਕਰ ਰਿਹਾ 2 ਮਹੀਨੇ ਪਹਿਲੇ 8 ਹਫ਼ਤੇ ਪਹਿਲੇ, ਇਹ ਇੱਕ ਰਿਕਮੈਂਡਡ ਹੈ, ਇਹ ਮੈਂ ਨਹੀਂ ਕਹਿੰਦਾ, ਇਹ ਗੋਰੇ ਦੀ ਤਹਿਕੀਕ ਹੈ ਕਿ ਜੋੜੇ ਲਾਉਣ ਤੋਂ 2 ਮਹੀਨੇ ਪਹਿਲੇ ਕਬੂਤਰਾਂ ਦੀ ਡਿਵਰਮਿੰਗ ਹੋਣੀ ਜ਼ਰੂਰੀ ਹੈ। ਉਸ ਤੋਂ ਬਾਅਦ ਕਮ ਅਜ਼ ਕਮ 1 ਮਾਹ ਦਾ ਕਿਹਾ, ਦੋਸਤ ਕਹਿਣਗੇ ਯਾਰ ਇਹ ਕਿਉਂ ਐਵੇਂ ਕਹਿ ਰਿਹਾ। ਵੀਰ ਜੀ ਜਦੋਂ ਕਬੂਤਰਾਂ ਦੀ ਅਸੀਂ ਡਿਵਰਮਿੰਗ ਕਰਦੇ ਹਾਂ, ਕਬੂਤਰਾਂ 'ਤੇ ਸਟ੍ਰੈਸ ਪੈਦਾ ਹੁੰਦਾ ਹੈ, ਕਬੂਤਰਾਂ ਦੇ ਅੰਦਰ ਦੇ ਸਾਰੀ ਸਫਾਈ ਹੁੰਦੀ ਹੈ, ਕੀੜੇ ਨਿਕਲ ਜਾਂਦੇ ਨੇ, ਔਰ ਇਸ ਤੋਂ ਇਲਾਵਾ ਵੀ ਡਿਸਟਰਬਿੰਗ ਹੁੰਦੀ ਹੈ ਉਹਨਾਂ ਨੂੰ, ਅਤੇ ਉਹਨਾਂ ਦੀ ਰਿਕਵਰੀ ਕਰਨ ਵਾਸਤੇ ਸਾਨੂੰ ਇੰਨਾ ਟਾਈਮ ਡੋਰੇਸ਼ਨ ਚਾਹੀਦਾ ਹੈ, ਜਿਹਦੇ ਵਿੱਚ ਅਸੀਂ ਮਲਟੀ ਵਿਟਾਮਿਨਸ ਵੀ ਦਿੰਦੇ ਹਾਂ, ਉਸ ਤੋਂ ਬਾਅਦ ਅੱਛੀ ਖੁਰਾਕ ਪਾਉਂਦੇ ਹਾਂ ਜਿਹਨੂੰ ਮਿਕਸ ਦਾਣਾ ਅਸੀਂ ਕਹਿੰਦੇ ਹਾਂ, ਅੱਛੀ ਖੁਰਾਕ ਹੁੰਦੀ ਹੈ। ਉਹ ਜਦੋਂ ਆਪਣੀ ਮੁਕੰਮਲ ਤੌਰ 'ਤੇ ਫਿਟਨੈਸ ਬਹਾਲ ਕਰ ਲੈਂਦੇ ਨੇ, ਉਹਦੇ ਵਾਸਤੇ ਜਿਹੜਾ ਟਾਈਮ ਡੋਰੇਸ਼ਨ ਹੈ ਉਹ 8 ਹਫ਼ਤਿਆਂ ਦਾ, 2 ਮਹੀਨੇ ਦਾ। ਸੋਰੀ ਵੀਰ ਜੀ, ਮਹਿਮਾਨ ਆ ਗਏ ਸੀ ਅੱਜ ਜੁਮੇਰਾਤ ਦਾ ਦੇਣਾ, ਅਤੇ ਤੁਹਾਨੂੰ ਸਾਰੇ ਦੋਸਤਾਂ ਨੂੰ ਪਤਾ ਕਿ ਮੇਰੀ ਛੋਟੀ ਸਿਸਟਰ ਦੀ ਡੈਥ ਹੋ ਗਈ ਸੀ ਪਿਛਲੇ ਦਿਨਾਂ 'ਚ, ਅਤੇ ਉਹਨਾਂ ਦੀ ਕੁਲਖਾਨੀ ਮਤਲਬ ਕਿ ਹਰ ਜੁਮੇਰਾਤ ਦਾ ਜਿਹੜਾ ਖਤਮ ਹੁੰਦਾ ਉਹ ਅਸੀਂ ਕਰਵਾਉਣਾ ਹੁੰਦਾ, ਫਿਰ ਮਹਿਮਾਨ ਵਗੈਰਾ ਆਉਂਦੇ ਨੇ ਅਤੇ ਉਹਨਾਂ ਕੋਲ ਬੈਠਣਾ ਜ਼ਰੂਰੀ ਹੁੰਦਾ। ਹੁਣ ਮੈਂ ਵੀਡੀਓ ਸਟਾਰਟ ਕਰ ਬੈਠਾ ਸੀ ਅਤੇ ਹੁਣ ਵੀਡੀਓ ਮੈਂ ਕੋਸ਼ਿਸ਼ ਕਰਦਾ ਕਿ ਮੁਕੰਮਲ ਕਰਾਂ, ਅਤੇ ਜਿਹੜੀ ਚੀਜ਼ਾਂ ਦੱਸਣੀਆਂ ਜ਼ਰੂਰੀ ਨੇ ਉਹ ਮੈਂ ਲਾਜ਼ਮੀ ਦੱਸਾਂ ਤਾਂ ਕਿ ਸਭ ਤਮਾਮ ਦੋਸਤਾਂ ਨੂੰ ਉਹਨਾਂ ਦਾ ਫਾਇਦਾ ਹੋਵੇ। ਅੱਛਾ ਵੀਰ ਜੀ, ਮੈਂ ਦੱਸ ਰਿਹਾ ਸੀ ਕਿ ਡਿਵਰਮਿੰਗ ਦੇ ਹਵਾਲੇ ਨਾਲ, ਕੁਰੀਜ਼ ਦੇ ਜਿਹੜਾ ਮੌਸਮ ਹੁੰਦਾ ਵਾ ਉਸ ਮੌਸਮ ਦੇ ਵਿੱਚ ਤੁਸੀਂ ਕਬੂਤਰਾਂ ਦੀ ਡਿਵਰਮਿੰਗ ਨਹੀਂ ਕਰ ਸਕਦੇ ਅਤੇ ਨਾ ਹੀ ਤੁਸੀਂ ਜੋੜੇ ਲਾ ਸਕਦੇ ਹੋ, ਉਹਦੇ ਵਿੱਚ ਵੀ ਕਬੂਤਰ ਦਬਾਓ 'ਚ ਹੁੰਦੇ ਨੇ, ਉਹ ਉਹਦੇ ਵਿੱਚ ਕਬੂਤਰਾਂ ਦੇ ਪੁਰਾਣੇ ਪਰ ਜਾ ਰਹੇ ਹੁੰਦੇ ਨੇ, ਨਵੇਂ ਪਰ ਆ ਰਹੇ ਹੁੰਦੇ ਨੇ, ਅਤੇ ਉਦੋਂ ਵੀ ਤੁਹਾਨੂੰ ਅੱਛੇ ਦਾਣੇ ਦਾ ਖਿਆਲ ਕਰਨਾ ਪੈਂਦਾ। ਫਿਰ ਉਸ ਤੋਂ ਬਾਅਦ ਜੀ ਸਾਨੂੰ ਕਿਵੇਂ ਪਤਾ ਚੱਲੇ ਕਿ ਕਬੂਤਰ ਨੂੰ ਡਿਵਰਮਿੰਗ ਦੀ ਜ਼ਰੂਰਤ ਹੈ? ਵੀਰ ਜੀ ਕਬੂਤਰ ਇੱਕ ਤਾਂ ਪਿਆਸ ਮਹਿਸੂਸ ਕਰਦਾ, ਦੂਜੀ ਹੁੰਦੀ ਉਹ ਪਾਣੀ ਜ਼ਿਆਦਾ ਜਦੋਂ ਪੀਏਗਾ ਤਾਂ ਬਿੱਠ ਵੀ ਪਾਣੀ ਵਾਲੀ ਜ਼ਿਆਦਾ ਮਾਰੇਗਾ, ਅਤੇ ਨਾਲ ਹਰੀ ਬਿੱਠ ਹੋਏਗੀ ਜਿਹਦੇ 'ਚ ਝੱਗ ਵੀ ਹੋਏਗੀ, ਹਰੀ ਬਿੱਠ ਹੋਏਗੀ ਅਤੇ ਨਾਲ ਝੱਗ ਹੋਏਗੀ। ਇਹ ਹੁੰਦਾ ਮਤਲਬ ਕਿ ਪਤਾ ਚੱਲੇਗਾ ਇਸ ਚੀਜ਼ ਤੋਂ ਕਿ ਕਬੂਤਰ ਸਾਡਾ ਇਸ ਟਾਈਮ ਡਿਸਟਰਬ ਹੈ, ਪਰੇਸ਼ਾਨ ਹੈ, ਔਰ ਉਹਦੇ ਪੇਟ 'ਚ ਕੀੜੇ ਨੇ। ਫਿਰ ਉਸ ਤੋਂ ਬਾਅਦ ਉਹ ਕਬੂਤਰ ਜਦੋਂ ਵੀ ਬਿੱਠ ਮਾਰੇਗਾ ਥੱਲਾ ਹਿੱਸਾ ਹੁੰਦਾ ਦੋਮਾਂ ਵਾਲੇ ਹਿੱਸੇ ਵਾਲੇ ਪਾਰ ਉਹ ਭਰ ਜਾਣਗੇ, ਉਹ ਮੈਲਾ ਹੋ ਜਾਏਗਾ ਥੱਲੋਂ ਬਿੱਠ ਦੇ ਨਾਲ, ਉਹ ਇਸ ਤਰੀਕੇ ਦੀ ਬਿੱਠ ਵੀ ਮਾਰੇਗਾ, ਠੀਕ ਹੈ ਜੀ। ਉਸ ਤੋਂ ਬਾਅਦ ਕਬੂਤਰ ਦੀਆਂ ਅੱਖਾਂ ਫਿੱਕੀਆਂ ਹੋ ਜਾਣਗੀਆਂ, ਜਿਹਨਾਂ ਦੋਸਤ ਭਰਾਵਾਂ ਨੇ ਕਬੂਤਰ ਦੇ ਵਿੱਚ ਰਹਿੰਦੇ ਨੇ ਉਹਨਾਂ ਨੂੰ ਪਤਾ ਚੱਲ ਜਾਂਦਾ ਫੌਰੀ ਕਿ ਯਾਰ ਮੇਰਾ ਕਬੂਤਰ ਡਿਸਟਰਬ ਹੈ, ਮੇਰੇ ਕਬੂਤਰ ਨੂੰ ਪ੍ਰੋਬਲਮ ਹੈ।
ਉਹਦੀ ਇੱਕ ਤਾਂ ਥੱਲੋਂ ਹੱਡੀ ਨਿਕਲਣੀ ਸਟਾਰਟ ਹੋ ਜਾਏਗੀ, ਦੂਜਾ ਉਹਦੇ ਪੈਰ ਵੀ ਫਿੱਕੇ ਪੈਣੇ ਸ਼ੁਰੂ ਹੋ ਜਾਣਗੇ, ਨਾਲ ਉਹਦੀਆਂ ਅੱਖਾਂ ਵੀ ਫਿੱਕੀਆਂ ਪੈਣੀਆਂ ਸ਼ੁਰੂ ਹੋ ਜਾਣਗੀਆਂ ਵੀਰ ਜੀ, ਨਾਲ ਉਹ ਆਪਣਾ ਵੇਟ ਘਟਾਉਣ ਲੱਗ ਜਾਏਗਾ। ਅਤੇ ਇਸ ਤਰੀਕੇ ਦੇ ਨਾਲ ਸਾਨੂੰ ਪਤਾ ਲੱਗ ਜਾਏਗਾ ਕਿ ਕਬੂਤਰ ਸਾਡੇ ਦੇ ਅੰਦਰ ਕੀੜੇ ਨੇ, ਠੀਕ ਹੈ ਜੀ। ਅਤੇ ਕਬੂਤਰ ਥੱਲੋਂ ਸੁੱਕਣ ਲੱਗ ਜਾਂਦਾ, ਹੱਡੀ ਕੱਢਣ ਲੱਗ ਜਾਂਦਾ, ਉਹਦੇ ਵਾਸਤੇ ਸਾਨੂੰ ਡਿਵਰਮਿੰਗ ਜ਼ਰੂਰੀ ਹੁੰਦੀ ਹੈ। ਡਿਵਰਮਿੰਗ ਦੀ ਕੀੜਿਆਂ ਦੀ ਤਿੰਨ ਤਰ੍ਹਾਂ ਦੀ ਕਿਸਮ ਹੁੰਦੀ ਹੈ। ਇਹਨਾਂ ਕੀੜਿਆਂ ਦੀਆਂ ਤਿੰਨ ਕਿਸਮਾਂ ਹੁੰਦੀਆਂ ਨੇ, ਇੱਕ ਟੇਪ ਵਰਮ, ਇੱਕ ਹੇਅਰ ਵਰਮ, ਇੱਕ ਰਾਊਂਡ ਵਰਮ। ਇਹ ਤਿੰਨ ਤਰ੍ਹਾਂ ਦੇ ਕੀੜੇ ਹੁੰਦੇ ਨੇ ਕਬੂਤਰਾਂ ਦੇ ਅੰਦਰ ਵਿੱਚ, ਟੇਪ ਵਰਮ, ਹੇਅਰ ਵਰਮ ਅਤੇ ਰਾਊਂਡ ਵਰਮ। ਅਤੇ ਇੱਕ ਕੀੜਿਆਂ ਦੀ ਨਿਸ਼ਾਨੀ ਮੈਂ ਦੱਸ ਦਿੰਦਾ ਕਿ ਕਬੂਤਰ ਬਹੁਤ ਹੀ ਗੰਦੀ ਤਰ੍ਹਾਂ ਦੀ ਵਿੱਠ ਮਾਰੇਗਾ, ਥੱਲੋਂ ਦਾ ਜਿਹੜੇ ਬਾਲ ਨੇ ਉਹ ਚਿਪਕਣ ਲੱਗ ਜਾਣਗੇ, ਨਾਲ ਦੁੰਮ ਵੀ ਚਿਪਕੇਗੀ ਉਹਦੇ, ਬਿੱਠ ਨਾਲ ਉਹ ਆਪਣੇ ਪਰ ਵੀ ਭਰ ਲਏਗਾ। ਮਤਲਬ ਕਿ ਇਸ ਤਰੀਕੇ ਦੇ ਮਾਮਲਾਤ ਹੁੰਦੇ ਨੇ ਡਿਵਰਮਿੰਗ ਦੇ ਹਵਾਲੇ ਨਾਲ, ਉਹਨਾਂ ਦੇ ਅੰਦਰ ਇਸ ਤਰੀਕੇ ਦੇ ਕੀੜੇ ਹੋਣਗੇ, ਠੀਕ ਹੈ ਜੀ। ਅਤੇ ਵੀਰ ਜੀ, ਸਭ ਤੋਂ ਪਹਿਲੇ ਤੁਹਾਨੂੰ ਮੈਂ ਨੈਚੁਰਲ ਤਰੀਕਾ ਦੱਸਦਾ ਵਾਂ ਕਿ ਕਬੂਤਰਾਂ ਦੇ ਕੀੜੇ ਪੈਦਾ ਹੀ ਨਾ ਹੋਣ, ਬਲਕਿ ਉਹਨਾਂ ਨੂੰ ਡਿਵਰਮਿੰਗ ਕਰਨ ਦੀ ਜ਼ਰੂਰਤ ਹੀ ਨਾ ਪੈਦਾ ਹੋਵੇ। ਮੈਂ ਆਲਰੇਡੀ ਵੀ ਦੱਸ ਚੁੱਕਿਆ ਵਾਂ ਕਈ ਵਾਰੀ ਇਹ ਚੀਜ਼ਾਂ ਮੈਂ ਦੱਸੀਆਂ ਨੇ, ਲੇਕਿਨ ਕਈ ਦੋਸਤ ਫਿਰ ਵਾਰ ਵਾਰ ਮੈਸੇਜ ਕਰਦੇ ਨੇ, ਮੈਨੂੰ ਦੁਬਾਰਾ ਵੀਡੀਓ ਬਣਾਉਣੀ ਪੈ ਜਾਂਦੀ ਹੈ, ਸ਼ਾਇਦ ਉਹਨਾਂ ਨੇ ਉਹ ਵੀਡੀਓ ਨਹੀਂ ਵੇਖੀ ਹੋਏਗੀ। ਅਤੇ ਇਸ ਕੋਲੋਂ ਇਸ ਵੀਡੀਓ ਦੇ ਵਿੱਚ ਮੈਂ ਇਹ ਵੀਡੀਓ ਬਣਾ ਰਿਹਾ ਵਾਂ ਵੀਰ ਜੀ। ਮੇਥੀ ਦਾਣਾ ਤਕਰੀਬਨ ਤੁਸੀਂ ਡੇਢ ਪਾ ਪਾਈਆ ਮੇਥੀ ਦਾਣਾ ਲੈ ਲਓ, ਡੇਢ ਪਾ ਪਾਈਆ ਦਲੀਆ ਮਿਰਚ ਲੈ ਲਓ, ਦਲੀਆ ਮਿਰਚ, ਹਰੀ ਮਿਰਚ ਹੁੰਦੀ ਹੈ, ਜਦੋਂ ਲਾਲ ਹੋ ਜਾਵੇ ਉਹਨੂੰ ਕੁੱਟੀ ਦਾ, ਤਾਂ ਦਲੀਆ ਮਿਰਚ ਉਹਦੇ ਬੀਜ ਵੀ ਹੁੰਦੇ ਨੇ, ਕੁਝ ਸਾਡੇ ਦੋਸਤਾਂ ਨੂੰ ਪਤਾ ਹੈ, ਕੁਝ ਨੂੰ ਨਹੀਂ ਪਤਾ। ਇਹਨਾਂ ਦੋ ਚੀਜ਼ਾਂ ਨੂੰ ਜਿਹੜੇ ਕਬੂਤਰਾਂ ਨੂੰ ਤੁਸੀਂ ਗ੍ਰਿੱਟ ਪਾਉਂਦੇ ਹੋ ਉਹਦੇ ਵਿੱਚ ਮਿਕਸ ਕਰ ਲਓ। ਅਤੇ ਵੀਰ ਜੀ, ਇਹ ਜਦੋਂ ਤੁਸੀਂ ਇਸਤੇਮਾਲ ਕਰੋਗੇ, ਅੱਲਾਹ ਦੇ ਕਰਮ ਫਜ਼ਲ ਨਾਲ, ਅੱਲਾਹ ਦੇ ਹੁਕਮ ਨਾਲ, ਤੁਸੀਂ ਭਾਵੇਂ ਟੈਸਟ ਕਰਾ ਲਿਆ ਜੇ ਕਿਸੇ ਵੀ ਬਿਹਤਰੀਨ ਡਿਵਰਮਰ ਦੇ ਨਾਲ, ਮਤਲਬ ਕਿ ਜਿਹਦੇ ਨਾਲ ਅਸੀਂ ਕਬੂਤਰਾਂ ਦੀ ਡਿਵਰਮਿੰਗ ਕਰਦੇ ਹਾਂ, ਕਿਸੇ ਵੀ ਅੱਛੀ ਦਵਾਈ ਦੇ ਨਾਲ ਤੁਸੀਂ ਡਿਵਰਮਿੰਗ ਕਰ ਲਓ, ਕਬੂਤਰਾਂ ਦੇ ਅੰਦਰੋਂ ਕੀੜੇ ਨਹੀਂ ਨਿਕਲਣਗੇ। ਇਹਦੇ ਨਾਲ ਜ਼ਰੂਰਤ ਹੀ ਨਹੀਂ ਪੈਂਦੀ ਡਿਵਰਮਿੰਗ ਕਰਨ ਦੀ, ਔਰ ਮੈਂ ਇਹੀ ਚੀਜ਼ ਇਸਤੇਮਾਲ ਕਰਦਾ, ਮੈਂ ਤਾਂ ਕਦੀ ਕਬੂਤਰਾਂ ਦੀ ਡਿਵਰਮਿੰਗ ਕੀਤੀ ਨਹੀਂ, ਜੋ ਮੁਜਰਬ ਹੈ ਉਹ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਉਸ ਤੋਂ ਬਾਅਦ ਐਲੋਪੈਥਿਕ, ਉਹ ਤੁਹਾਨੂੰ ਦੱਸਦਾ ਵੀ ਉਹ ਕਿਹੜੀ ਤੁਹਾਨੂੰ ਚੀਜ਼ ਇਸਤੇਮਾਲ ਕਰਨੀ ਚਾਹੀਦੀ ਹੈ, ਕਿਹੜੀ ਮੈਡੀਸਨ ਇਸਤੇਮਾਲ ਕਰਨੀ ਚਾਹੀਦੀ ਹੈ। ਐਲੋਪੈਥਿਕ ਦੇ ਵਿੱਚ ਜਿਹੜੀ ਮੈਡੀਸਨ ਬੰਦਿਆਂ ਲਈ ਹੈ, ਜਿਹੜੀ ਇਨਸਾਨ ਇਸਤੇਮਾਲ ਕਰਦੇ ਨੇ, ਉਹਨਾਂ ਦੇ ਬਾਰੇ ਤਾਂ ਮੈਂ ਤੁਹਾਨੂੰ ਕਹਾਂਗਾ ਕਿ ਤੁਸੀਂ ਨਾ ਹੀ ਇਸਤੇਮਾਲ ਕਰੋ। ਮੇਰਾ ਆਪਣਾ ਇਖਤਲਾਫ ਵੀ ਹੈ ਅਤੇ ਕਈ ਸਾਰੇ ਉਸਤਾਦਾਂ ਦਾ ਇਖਤਲਾਫ ਹੈ, ਔਰ ਅਲੀਹਦਾ ਅਲੀਹਦਾ ਉਸਤਾਦ ਅਲੀਹਦਾ ਅਲੀਹਦਾ ਤਰੀਕੇ ਨਾਲ ਕਰਾਉਂਦੇ ਨੇ, ਕੋਈ 20 cc, ਕੋਈ ਕਿਵੇਂ ਅਤੇ ਕੋਈ ਕਿਵੇਂ, ਠੀਕ ਹੈ ਜੀ। ਲੇਕਿਨ ਮੈਂ ਕਹਾਂਗਾ ਕਿ ਮੁਰਗੀਆਂ ਵਾਲੀ ਜਿਹੜੀ ਡਿਵਰਮਿੰਗ ਦੀ ਦਵਾਈ ਹੈ, ਜਿਹਨੂੰ ਅਸੀਂ ਕਹਿੰਦੇ ਹਾਂ ਓਕਸਾਫੈਕਸ ਜਾਂ ਟ੍ਰਾਈਪਰਸਨ, ਸੋਰੀ ਟ੍ਰਾਈਪਰਸਨ ਨਹੀਂ, ਤੋਤਿਆਂ ਲਈ ਇੱਕ ਦਵਾਈ ਮਿਲਦੀ ਹੈ ਵਾਰਮ ਆਊਟ ਜੈਲ, ਇਹ ਵਾਲੀ ਜਾਂ ਓਕਸਾਫੈਕਸ, ਠੀਕ ਹੈ ਜੀ। ਇਹ ਦੋ ਦਵਾਈਆਂ ਤੁਸੀਂ ਇਸਤੇਮਾਲ ਕਰ ਸਕਦੇ ਹੋ, ਬਹੁਤ ਹੀ ਅੱਛਾ ਰਿਜ਼ਲਟ ਹੈ। ਓਕਸਾਫੈਕਸ ਫੀ ਕਬੂਤਰ ਨੂੰ 3 ਕਤਰੇ ਤੁਸੀਂ ਇਸਤੇਮਾਲ ਕਰਾ ਸਕਦੇ ਹੋ, ਅਤੇ ਜਿਹੜੀ ਵਰਮ ਆਊਟ ਜੈਲ ਹੈ ਇਹ ਤੁਸੀਂ ਤਕਰੀਬਨ 1 ਲੀਟਰ ਦੇ ਵਿੱਚ 8 cc ਇਸਤੇਮਾਲ ਕਰਨੀ ਹੈ, 8 cc, ਇਹ ਇਹਦਾ ਬਹੁਤ ਵਧੀਆ ਰਿਜ਼ਲਟ ਹੈ ਇਸਦਾ ਵੀ। ਔਰ ਹੱਥ ਨਾਲ ਤੁਸੀਂ ਹਰ ਕਬੂਤਰ ਨੂੰ 10 cc ਦੇਣੀ ਹੈ। ਜਦੋਂ ਤੁਸੀਂ ਡਿਵਰਮਿੰਗ ਕਰੋ ਕਬੂਤਰਾਂ ਨੂੰ, ਕੋਸ਼ਿਸ਼ ਕਰੋ ਕਿ ਉਹਨਾਂ ਕਬੂਤਰਾਂ ਨੂੰ ਖੁੱਡੇ ਦੇ ਵਿੱਚ ਨਾ ਰਹਿਣ ਦਿਓ, ਬਲਕਿ 2 ਤੋਂ 2.5 ਘੰਟੇ ਕਬੂਤਰ ਤੁਹਾਡਾ ਜਾਲ ਦੇ ਵਿੱਚ ਰਹੇ, ਬਾਹਰ ਵਾਲਾ ਜਿਹੜਾ ਜਾਲ ਹੁੰਦਾ ਨਾ ਜੀ, ਜਿਹਨੂੰ ਅਸੀਂ ਧੂਪ ਜਾਲ ਵੀ ਕਹਿੰਦੇ ਹਾਂ, ਉਹਦੇ ਵਿੱਚ ਰਹੇ। ਉਸ ਤੋਂ ਬਾਅਦ ਜਦੋਂ ਤੁਸੀਂ ਡਿਵਰਮਿੰਗ ਕਰ ਲਓ, 1 ਦਿਨ ਰੈਸਟ ਦਿਓ। ਉਸ ਰੈਸਟ ਦੇ ਵਿੱਚ ਤੁਸੀਂ ਮਲਟੀਵਿਟਾਮਿਨ ਕੋਈ ਵੀ ਸਿਰਪ ਦੇ ਸਕਦੇ ਹੋ, ਵੈਸੇ ਡੀ ਕੰਪਲੈਕਸ ਬਹੁਤ ਅੱਛਾ ਮਲਟੀਵਿਟਾਮਿਨ ਹੈ, 1 ਲੀਟਰ ਦੇ ਵਿੱਚ 1.5 ਢੱਕਣ ਪਾ ਕੇ ਤੁਸੀਂ ਦੇ ਸਕਦੇ ਹੋ, ਮਤਲਬ ਕਿ ਪਾਣੀ ਉਹਨਾਂ ਨੂੰ ਇਸਤੇਮਾਲ ਕਰਾ ਸਕਦੇ ਹੋ। ਅਤੇ ਉਸ ਤੋਂ ਬਾਅਦ ਜਦੋਂ ਤੁਸੀਂ ਦੂਸਰੇ ਦਿਨ ਡਿਵਰਮਿੰਗ ਕਰਨੀ ਹੈ, ਤਾਂ ਇੱਕ ਬਹੁਤ ਹੀ ਜ਼ਰੂਰੀ ਗੱਲ ਤੁਹਾਨੂੰ ਦੱਸਣੀ ਜਾ ਰਿਹਾ ਵਾਂ ਕਿ ਜਦੋਂ ਤੁਸੀਂ ਦੂਸਰੇ ਦਿਨ ਡਿਵਰਮਿੰਗ ਕਰਨੀ ਹੈ, ਤੁਸੀਂ ਖੁੱਡੇ ਦੀ ਸਫਾਈ ਬਹੁਤ ਅੱਛੇ ਤਰੀਕੇ ਨਾਲ ਕਰਨੀ ਹੈ, ਫਰਨਾਇਲ ਦੇ ਨਾਲ ਪੋਚਾ ਲਵਾ ਲੈਣਾ, ਉਹ ਜਗ੍ਹਾ ਸਾਫ਼ ਕਰਵਾ ਲੈਣੀ ਅੱਛੇ ਤਰੀਕੇ ਦੇ ਨਾਲ। ਜਿੰਨੇ ਅੱਛੇ ਤਰੀਕੇ ਨਾਲ ਕਰਵਾਓਗੇ ਉਨਾ ਹੀ ਫਾਇਦਾ। ਉਸ ਤੋਂ ਬਾਅਦ ਜਦੋਂ ਤੁਸੀਂ 1 ਦਿਨ ਕਰ ਲਈ, ਫਿਰ 1 ਦਿਨ ਰੋਕ ਕਰ ਲਈ, ਮਲਟੀਵਿਟਾਮਿਨ ਦੇ ਤੇ, ਫਿਰ ਉਸ ਤੋਂ ਉਹ ਦਿਨ ਛੱਡ ਕੇ ਅਗਲੇ ਦਿਨ ਤੁਸੀਂ ਫਿਰ ਦੁਬਾਰਾ ਮਤਲਬ ਕਿ ਉਸ ਮੈਡੀਸਨ ਨੂੰ ਇਸਤੇਮਾਲ ਕਰ ਲਿਆ,
ਅਤੇ ਨਾਲ ਦਰਮਿਆਨ ਚ ਪੋਚਾ ਵਗੈਰਾ ਫਰਨੈਲ ਦਾ ਮਾਰ ਲਿਆ। ਉਸ ਤੋਂ ਬਾਅਦ ਵੀ ਤੁਸੀਂ ਜਦੋਂ ਕਰ ਲਓਗੇ ਉਦੋਂ ਵੀ ਤੁਸੀਂ ਖੁੱਡੇ ਦੀ ਸਫਾਈ ਰੱਖਣੀ ਹੈ, ਫਰਨੈਲ ਦੇ ਨਾਲ ਫੁਹਾਰਾ ਵਗੈਰਾ ਜਾਂ ਸਫਾਈ ਵਗੈਰਾ ਕਰਨੀ ਹੈ। ਹੋਰ ਦੱਸਣਾ ਚਾਹਾਂਗਾ ਵੀਰ ਜੀ ਕਿ ਜਦੋਂ ਤੁਸੀਂ ਉਹਨਾਂ ਨੂੰ ਕਰ ਲੈਂਦੇ ਹੋ, ਮਤਲਬ ਕਿ ਲਾਸਟ ਵਾਰੀ ਤੁਸੀਂ ਉਹਨੂੰ ਕਰ ਲਈ, ਮਤਲਬ ਕਿ ਪਹਿਲੇ ਦਿਨ ਫਿਰ ਦਰਮਿਆਨ 'ਚ ਰੋਕ ਫਿਰ ਕਰ ਲਈ, ਉਸ ਤੋਂ ਬਾਅਦ ਤੁਸੀਂ ਕੀ ਕਰਨਾ ਕਿ ਅਗਲੇ ਦਿਨ ਤੁਸੀਂ ਫਿਰ ਫਰਨੈਲ ਦੇ ਨਾਲ ਪੋਚਾ ਵਗੈਰਾ ਲਗਵਾਉਣਾ ਅਤੇ ਨਾਲ ਐਂਟੀਬਾਇਓਟਿਕ ਜਿਹਨੂੰ ਅਸੀਂ ਥੋਮ ਕਹਿੰਦੇ ਹਾਂ ਉਹਦਾ ਇਸਤੇਮਾਲ ਵੀ ਮੈਂ ਆਲਰੇਡੀ ਦੱਸ ਚੁੱਕਿਆ ਵਾਂ ਕਿ ਜਿੰਨੇ ਵੀ ਕਬੂਤਰ ਹੈਗੇ ਨੇ ਤੁਹਾਡੇ ਇੱਕ ਜਿਹੜੀ ਕਨਾਲੀ ਜਾਂ ਜਿਹਦੇ ਤੁਸੀਂ ਪਾਣੀ ਪਾਉਂਦੇ ਹੋ ਇੱਕ ਲੀਟਰ, ਚਾਰ ਪੋਥੀਆਂ ਲਹਿਸਣ ਦੀਆਂ, ਮਤਲਬ ਕਿ ਇੱਕ ਪੂਰੀ ਡੱਲੀ ਜਿਹੜੀ ਲਹਿਸਣ ਦੀ ਉਹਦੇ ਵਿੱਚੋਂ ਚਾਰ ਡੱਲੀਆਂ ਕੱਢ ਲੈਣੀਆਂ ਨੇ, ਉਹ ਛਿੱਲ ਲੈਣਾ, ਛਿੱਲ ਕੇ ਉਹਨੂੰ ਕੁੱਟ ਲਵੋ ਕਿਸੇ ਚੀਜ਼ 'ਚ, ਉਹ ਪਾਣੀ 'ਚ ਹੱਲ ਕਰਕੇ ਮਹਿਲੂਲ ਬਣਾ ਲਵੋ। ਜਦੋਂ ਤੁਸੀਂ ਦਾਣਾ ਪਾਉਣਾ ਉਸ ਤੋਂ ਦੋ ਘੰਟੇ ਪਹਿਲੇ ਤੁਸੀਂ ਕਬੂਤਰਾਂ ਨੂੰ ਪਿਆਸਾ ਰੱਖਣਾ। ਪਿਆਸਾ ਰੱਖਣ ਤੋਂ ਬਾਅਦ ਵੀਰ ਜੀ ਜਿਹੜਾ ਤੁਸੀਂ ਦਾਣਾ ਪਾਉਣਾ ਦਾਣਾ ਪਾਓ, ਉਸ ਤੋਂ 15-20 ਮਿੰਟਾਂ ਬਾਅਦ ਉਹ ਪਾਣੀ ਰੱਖੋ, ਫਿਰ ਕਬੂਤਰ ਬਹੁਤ ਅੱਛੇ ਤਰੀਕੇ ਨਾਲ ਪੀਣਗੇ। ਜਿਨ੍ਹਾਂ ਨੂੰ ਤਾਂ ਕਬੂਤਰਾਂ ਨੂੰ ਆਦਤ ਹੁੰਦੀ ਹੈ ਲਹਿਸਣ ਵਾਲਾ ਪਾਣੀ ਪੀਣ ਦੀ, ਉਹ ਤਾਂ ਪੀ ਲੈਂਦੇ ਨੇ, ਜਿਨ੍ਹਾਂ ਨੂੰ ਨਹੀਂ ਆਦਤ ਹੋਏਗੀ ਨਾ ਉਹ ਥੋੜ੍ਹਾ ਜਿਹਾ ਫਿਰ ਉਹਨਾਂ ਨੂੰ ਇਸੇ ਤਰੀਕੇ ਨਾਲ ਪਾਉਣਾ ਪੈਂਦਾ ਜਿਸ ਤਰੀਕੇ ਨਾਲ ਤੁਹਾਨੂੰ ਦੱਸਿਆ। ਫਿਰ ਜਦੋਂ ਪੀ ਲੈਣਗੇ ਤਾਂ ਉਹਨਾਂ ਨੂੰ ਬਿਮਾਰੀ ਦਾ ਅਟੈਕ ਵੀ ਨਹੀਂ ਹੋਏਗਾ, ਕਿਉਂਕਿ ਜਦੋਂ ਡਵਰਮਿੰਗ ਕੀਤੀ ਜਾਂਦੀ ਹੈ ਕਬੂਤਰ ਦਬਾਓ 'ਚ ਆ ਜਾਂਦੇ ਨੇ, ਸਟ੍ਰੈਸ 'ਚ ਆ ਜਾਂਦੇ ਨੇ, ਕਮਜ਼ੋਰ ਹੋ ਜਾਂਦੇ ਨੇ, ਜਿਹਦੀ ਵਜ੍ਹਾ ਤੋਂ ਉਹਨਾਂ 'ਤੇ ਬਿਮਾਰੀਆਂ ਦਾ ਅਟੈਕ ਹੋਣਾ ਵੀ ਬਹੁਤ ਬਆਸਾਨੀ ਹੋ ਜਾਂਦਾ। ਇਸ ਲਈ ਤੁਸੀਂ 2 ਦਿਨ ਥੂਮ ਵਾਲਾ ਪਾਣੀ ਪਿਲਾਉਣਾ, ਉਸ ਤੋਂ ਬਾਅਦ ਤੁਸੀਂ ਬੀ ਕੰਪਲੈਕਸ 5-7 ਦਿਨ ਤੁਸੀਂ ਬੀ ਕੰਪਲੈਕਸ ਮਲਟੀਵਿਟਾਮਿਨ ਜਾਂ ਇਸ ਤੋਂ ਇਲਾਵਾ ਜਿਹੜਾ ਤੁਹਾਡੇ ਮੁਲਕ ਦੇ ਵਿੱਚ ਜਾਂ ਤੁਹਾਡੇ ਸ਼ਹਿਰ ਦੇ ਵਿੱਚ ਬਆਸਾਨੀ ਮਿਲ ਜਾਂਦਾ ਉਹ ਤੁਸੀਂ ਦਿਓ। ਠੀਕ ਹੈ ਵੀਰ ਜੀ, ਇਹ ਥੋੜ੍ਹਾ ਜਿਹਾ ਤਰੀਕਾਕਾਰ ਸੀ ਡਵਰਮਿੰਗ ਦੇ ਹਵਾਲੇ ਨਾਲ। ਹੁਣ ਮੈਂ ਤੁਹਾਨੂੰ ਦੱਸਦਾ ਵਾਂ ਕਿ ਜਿਹੜੇ ਕਬੂਤਰਾਂ ਨੂੰ ਅਸੀਂ ਕੱਢਦੇ ਹਾਂ ਅਤੇ ਉਹਨਾਂ ਦੇ ਮਸਲ ਪੁੱਲ ਹੋ ਜਾਂਦੇ ਨੇ, ਜਿਨ੍ਹਾਂ ਕਬੂਤਰਾਂ ਦੇ ਮਸਲ ਪੁੱਲ ਹੋ ਜਾਂਦੇ ਨੇ ਉਹਨਾਂ ਦੇ ਮਸਲਾਂ ਦਾ ਵਾਸਤੇ ਬਹੁਤ ਬਿਹਤਰੀਨ ਇੱਕ ਇਲਾਜ ਦੱਸਣ ਜਾ ਰਿਹਾ ਵਾਂ। ਕੈਮੋਰਾਲ ਫੋਰਟ ਟੈਬਲੇਟ ਹੈ ਉਹ ਲੈ ਲਵੋ 1/4 ਹਿੱਸਾ, ਅਤੇ ਰੈੱਡ ਰਾਈਨ ਟੈਬਲੇਟ ਹੈ ਇਹਦਾ ਵੀ 1/4 ਹਿੱਸਾ ਲੈ ਲਓ। ਜਿਹੜਾ ਕਬੂਤਰ ਦੇ ਕੁੰਦੇ ਵਗੈਰਾ ਹੱਬਾ ਹੋ ਜਾਂਦਾ ਹੈ ਜਾਂ ਉਹਨਾਂ 'ਚ ਪਾਣੀ ਪੈ ਜਾਂਦਾ ਹੈ ਜਾਂ ਉਹ ਮਸਲਸ ਵਗੈਰਾ ਪੁੱਲ ਹੋ ਜਾਂਦੇ ਨੇ, ਇਹ ਉਹਨਾਂ ਵਾਸਤੇ ਦੱਸ ਰਿਹਾ। ਇਹ ਐਲੋਪੈਥਿਕ ਇਲਾਜ ਹੈ ਜਿਹੜਾ ਤੁਹਾਨੂੰ ਦੱਸ ਰਿਹਾ ਵਾਂ। ਤੁਸੀਂ ਕੀ ਕਰਨਾ ਕਿ 1/4 ਹਿੱਸਾ ਦੇ ਕੇ ਉੱਤੋਂ ਤੁਸੀਂ ਕੋਸਾ ਪਾਣੀ ਦੇ ਦੇਣਾ 10-15 cc 'ਤੇ ਕਬੂਤਰ ਨੂੰ ਢੱਕ ਦੇਣਾ ਘੰਟੇ ਵਾਸਤੇ, ਅਤੇ ਇਨਸ਼ਾਅੱਲਾ ਤਾਲਾ ਉਹਨੂੰ ਹਵਾ ਨਹੀਂ ਲੱਗਣ ਦੇਣੀ, ਰਾਤ ਉਹਨੂੰ ਇਸੇ ਕਮਰੇ 'ਚ ਰੱਖਣਾ ਜਿਹਦਾ 30-32 ਟੈਂਪਰੇਚਰ ਹੋਵੇ, ਹਵਾ ਨਾ ਲੱਗੇ ਉਹਨੂੰ। ਠੀਕ ਹੈ ਜੀ, ਉਸ ਤੋਂ ਬਾਅਦ ਸੁਬਾਹ ਤੁਸੀਂ ਉਡਾਓ, ਇਨਸ਼ਾਅੱਲਾ ਤਾਲਾ ਤੁਹਾਡਾ ਕਬੂਤਰ ਵੀ ਪ੍ਰਵਾਸ ਕਰੇਗਾ ਔਰ ਐਵੇਂ ਮਹਿਸੂਸ ਨਹੀਂ ਹੋਏਗਾ ਕਿ ਉਹਨੂੰ ਮਸਲਸ ਉਹਦੇ ਪੁੱਲ ਸੀ ਜਾਂ ਉਹਦੇ ਕੁੰਦਿਆਂ 'ਚ ਪਾਣੀ ਪੈ ਗਿਆ ਸੀ। ਉਸ ਤੋਂ ਬਾਅਦ ਜਿਹੜਾ ਸਾਡਾ ਨੈਚੁਰਲ ਤਰੀਕਾ ਹੈਗਾ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਪੰਸਾਰ ਵਾਲਾ ਜੜੀ ਬੂਟੀਆਂ ਵਾਲਾ ਤਰੀਕਾ, ਉਹ ਦੱਸੋ, ਉਹ ਵੀ ਤੁਹਾਨੂੰ ਦੱਸਾਂਗੇ ਜ਼ਰੂਰ। ਦੇਸੀ ਘਿਓ ਦੀਆਂ 2-3 ਚਮਚੀਆਂ ਲੈ ਲਓ, ਇੱਕ ਬਰਤਨ 'ਚ ਪਾ ਲਓ, ਉਹਦੇ ਵਿੱਚ 2 ਮਿਰਚਾਂ ਕਾਲੀਆਂ ਤੁਸੀਂ ਅੱਛੇ ਤਰੀਕੇ ਨਾਲ ਫਰਾਈ ਕਰ ਲੈਣੀਆਂ ਨੇ, ਅੱਛੇ ਤਰੀਕੇ ਨਾਲ ਫਰਾਈ ਕਰਨ ਤੋਂ ਬਾਅਦ ਉਹ 2 ਕਾਲੀਆਂ ਮਿਰਚਾਂ ਜਿਸ ਤਰੀਕੇ ਨਾਲ ਸ਼ਾਮ ਨੂੰ ਤੁਹਾਨੂੰ ਦੱਸਿਆ ਕਿ ਕੈਮਾਰੋਲ ਫੋਰਟ ਔਰ ਰੈੱਡ ਰਾਈਨ ਟੈਬਲੇਟ 1/4 ਹਿੱਸਾ ਦੇ ਕੇ ਉੱਤੋਂ ਪਾਣੀ ਦੇ ਦਿਓ 10-15 cc। ਅਗਰ 10 cc ਦਿਓਗੇ ਤਾਂ 1.25 ਘੰਟੇ ਦਾ ਢੱਕ, ਅਗਰ 15 cc ਦਿਓਗੇ ਤਾਂ ਤਕਰੀਬਨ 1 ਘੰਟਾ ਅਤੇ 45 ਸੈਕਿੰਡ ਦਾ ਢੱਕ, ਅਤੇ ਜਿਹੜੀਆਂ 2 ਕਾਲੀ ਮਿਰਚਾਂ ਨੇ ਉਹ ਦੇ ਕੇ ਉੱਤੋਂ 10 cc ਕੋਸਾ ਪਾਣੀ ਦੇ ਕੇ ਢੱਕ ਦੇ ਦਿਓ ਔਰ ਸਿੱਧਾ ਉਹਨਾਂ ਨੂੰ ਪਾਣੀ, ਸੋਰੀ, ਸਿੱਧੀ ਹਵਾ ਨਾ ਲੱਗੇ, ਤਾਂ ਕਿ ਅਗਰ ਹਵਾ ਲੱਗੇਗੀ ਤਾਂ ਕਬੂਤਰ ਤੁਹਾਡਾ ਮਜ਼ੀਦ ਬਿਮਾਰ ਹੋਏਗਾ, ਖਰਾਬ ਹੋਏਗਾ, ਕਿਉਂਕਿ ਹਵਾ ਜਦੋਂ ਲੱਗਦੀ ਹੈ ਕਬੂਤਰ ਨੂੰ ਤਾਂ ਉਹ ਗਰਮ ਸਰਦ ਹੋ ਜਾਏਗਾ ਅਤੇ ਉਹ ਬਿਮਾਰ ਹੋ ਜਾਏਗਾ, ਖਰਾਬ ਹੋ ਜਾਏਗਾ। ਅਤੇ ਇਹ ਤਰੀਕਾ ਹੈਗਾ ਜੀ ਉਹਨੂੰ ਸਹੀ ਕਰਨ ਦਾ। ਉਮੀਦ ਕਰਾਂਗਾ ਕਿ ਜਿਹੜੇ ਮੈਂ ਤੁਹਾਡੇ ਨਾਲ ਟੋਪਿਕ ਅੱਜ ਸ਼ੇਅਰ ਕੀਤੇ ਸ਼ੁਰੂ ਦੇ ਵਿੱਚ, ਮੈਂ ਉਹਨਾਂ 'ਤੇ ਮੁਕੰਮਲ ਤਰੀਕੇ ਨਾਲ ਤੁਹਾਨੂੰ ਦੱਸਿਆ, ਕੋਸ਼ਿਸ਼ ਕੀਤੀ, ਟੁੱਟੀ ਭੱਜੀ ਜੀ ਜਿਹੜੀ ਮੇਰੇ ਕੋਲ ਇਨਫੋਰਮੇਸ਼ਨ ਸੀ ਤੁਹਾਡੇ ਨਾਲ ਮੈਂ ਸ਼ੇਅਰ ਕਰਤੀ। ਉਮੀਦ ਕਰਾਂਗਾ ਕਿ ਜਿਹੜੀ ਤੁਹਾਨੂੰ ਜ਼ਰੂਰਤ ਹੋਏਗੀ ਤੁਸੀਂ ਉਹਦੇ ਤੋਂ ਲੈ ਲਵੋਗੇ, ਅਤੇ ਤੁਸੀਂ ਹੁਣ ਆਪਣੇ ਪਿਆਰਿਆਂ ਦਾ ਅਤੇ ਆਪਣੇ ਜਿਹੜੇ ਤੁਹਾਡੇ ਕਲੋਜ਼ ਨੇ ਜਿਨ੍ਹਾਂ ਨਾਲ ਤੁਸੀਂ ਮੁਹੱਬਤ ਕਰਦੇ ਹੋ ਉਹਨਾਂ ਦਾ ਖਿਆਲ ਰੱਖੋਗੇ। ਅਗਰ ਤੁਹਾਡੀ ਦੁਆਵਾਂ ਦਾ ਸਾਥ ਰਿਹਾ ਔਰ ਅਗਰ ਅੱਲਾ ਨੇ ਮੇਰੀ ਜ਼ਿੰਦਗੀ ਰੱਖੀ ਤਾਂ ਇਨਸ਼ਾਅੱਲਾ ਤਾਲਾ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗਾ ਜੀ। ਬਸ ਸਲਾਮ।